فاتحہ بسم اللہ الرحمن الرحیم رحمان الرحیم دعا ہے امام زمانہ تہاڈا ساریاں دا ٹورایا قبول فرمائے آمین. اس بادشاہ دے دربار چ ہر جھولی خالی آئی ہے سائیں کسے نو خالی نہ ولاں جڑیاں کوئی نیک دعائیں مومن گھراں تو لے کے آئے بیٹھے بادشاہ حسین ہر کسے دی پوری فرمائے مومن جت جت وس دین کوئی مومن تکلیف ہی چاہے مولا اس دی تکلیف دور فرمائے کسے مومن تے کسے قسم دی کوئی پریشانی ہے بطول دا پتر اپنے غیبی خزانے چو امداد فرمائے صدا جیو تے بہو سارا جیو صلی علی محمد وعلى محمد شیک ہیں بس یہ ہوئی دعائی خطبہ جتنے ہو بہت زیادہ ہو امام زمانہ توانو رنگ لاوے جلسہ دی مجلس ہے لمبی مجلس نہیں اور گل شروع پہ کرنا پروگرام کچھ ہو رہی لیکن سیدزادے نے میری مخدوماں دی شہادت دی ہیں کہ دو گلاں ایک دو بند پڑھے میرا دل چاہندا ہے تھوڑی جی وفا اودی سناواں جیڑی ایدی قبر تے بیٹھی بیٹھی مر تیرا معرفت رومن ہے یہ تیری معرفت ہے رومن دی میں ذاکری دنیا چ کوئی مضمون ایسا نہیں جڑا تیرے بچوں نوں یاد نہ ہوئے لیکن ہاں تہاڈیاں جتیاں چاویں نہ لا لیکن ہر مضمون دی محنت میری نویکلی جی ہوندی ہے محنتی جا بندہ ذاکری چ نقلا نہیں مارتا ہوندا محنت کرنا ہوں قدردان بیٹھے ہو گل شروع پہ کرے نا عشق بوس بادشاہ نو خدا دی ذات نے ایک دھی دتی بڑے لوگاں تن مضمون سنایا دو سطراں اچ فقیر کولو بھی سن پروگرام تے کچھ ہو رہا سی آزادی نو ویکھ کے بس طبیعت اس پاسے جڑ پئی اس نجومی سڑائے ایک سیکنڈ جناب دا میں ضائع نہیں کیتا مجلس دی زینت لوگ میرے سامنے بیٹھے ہو انہوں نے آدھا پتر نہیں تو دھی دیتی ہے چلو کوئی نان لین والا تو آیا نا صدا جی چلو کوئی پیچھے کسی کا کوئی آخدا تراندا نا فلانے دا ہے پتر نہیں دھی سہی ذرا مہربانی کرو نا ذرا یہ زندگی دا حساب کرو کیسے بخت ہیں کیسی شاہی ہے کیسا راج ہے کیسے تخت ہیں میں تیرے چ بہت زیادہ مجلس ہیں اتنی پڑھی بیٹھا میں نے خود یاد نہیں کوئی چہرہ ایسا نہیں جس چہرے نو میں نہیں جانتا لیکن آج سفر کری نجومی حساب کیتا حساب کردے کردے قبلا چاروں نجومی پریشان ہو میں پریشانی دی حد نجومیاں دی ودھ جا رہی ہے بادشاہ سامنے بیٹھا دیکھ رہا ہے پریشانی ودھ جا رہی ہے ایک وقت ایسا آیا بادشاہ نے پوچھا یار زیادہ پریشان ہو گئے ہو تے بادشاہ نہ سمجھنا میں تو کچھ نہیں آکھتا کی گل تہاڈے چہرے پہ دس دن میری دھی دی زندگی تھوڑی ہے انہیں بچنا نہیں مر جانا ہے تسی بالکل نہیں میں بادشاہ نہیں سمجھنا جو کچھ ہے میں بالکل صاف صاف دسو جا زندگی تھوڑی ہے انہاں کہ نہیں بادشاہ زندگی بہت زیادہ زندگی بہت زیادہ جی بہت زیادہ
ਫਿਰ ਪਰੇਸ਼ਾਨ ਤੁਸੀਂ ਉਹਨੂੰ ਕਿਹਾ ਇਸ ਦੇ ਬਖਤ ਤੋਂ ਇਹਦਾ ਜਿਹੜਾ ਬਖਤ ਨਜ਼ਰ ਪਿਆ ਆਉਂਦਾ ਨਾ ਸਾਡੇ ਹਿਸਾਬ 'ਚ ਉਸ ਪਰੇਸ਼ਾਨ ਕਰ ਦਿੱਤਾ ਬਾਦਸ਼ਾਹ ਸਰ ਚਾ ਲਿਆ ਹੋ ਸਕੇ ਕਿਵੇਂ ਬਖਤ ਨਾ ਹੋਵੇ ਆਖਰ ਮੇਰੀ ਜਾਇਦਾਦ ਦੀ ਇਕੱਲੀ ਵਾਰਸ ਹੈ ਸ਼ਾਹਜ਼ਾਦੀ ਹੈ ਬਾਦਸ਼ਾਹਜ਼ਾਦੀ ਹੈ ਜਿਸ ਬੰਦੇ ਆ ਜੁਮਲਾ ਜ਼ਾਇਆ ਕੀਤਾ ਉਹ ਸਾਰੀ ਮਜਲਿਸ ਹੀ ਜ਼ਾਇਆ ਕਰਦੇ ਨੇ ਮੇਰੀ ਬਾਦਸ਼ਾਹਜ਼ਾਦੀ ਹੈ ਸ਼ਾਹਜ਼ਾਦੀ ਹੈ ਮੇਰੀ ਜਾਗੀਰ ਦੀ ਇਕੱਲੀ ਕੋਈ ਥੋੜ੍ਹੀ ਜਿਹੀ ਜਾਗੀਰ ਹੈ ਬਖਤ ਕਿਵੇਂ ਨਾ ਹੋਵੇ ਦੇਖ ਕੇ ਆਦੇ ਬਾਦਸ਼ਾਹ ਪਰੇਸ਼ਾਨ ਤੇ ਇਸੇ ਵਾਸਤੇ ਹਾਂ ਇਹਦੇ ਬਖਤ ਤੇਰੀ ਸ਼ਾਹੀ 'ਚ ਨਹੀਂ ਕਿਸੇ ਦੀ ਕਨੀਜ਼ੀ 'ਚ ਨਹੀਂ ਵਾਸਤੇ ਤਾਂ ਕਦੀ ਅਲਵੀ ਨੇ ਬੰਦੇ ਨਹੀਂ ਬੁਲਾਏ ਮੈਂਬਰ ਰਸੂਲ ਤਾਂ ਖਲੋਤਾ ਤੁਹਾਡੇ ਘਰ ਦਾ ਦਾੜੀ ਨਹੀਂ ਸੀ ਲੱਥੀ ਜਦੋਂ ਦਾ ਤੁਹਾਡੇ 'ਚ ਪੜਦਾ ਪਿਆ ਵੈਗਨ ਅਲਵੀ ਨਹੀਂ ਲੈ ਕੇ ਆਉਂਦਾ ਕਬੂਲ ਨਹੀਂ ਆਉਂਦੀ ਇਸ ਚੀਜ਼ ਦਾ ਮੇਰੇ ਨਾਲ ਰੌਲਾ ਹੈ ਤੂੰ ਇਹੋ ਜਿਹੀ ਤਬਲੀਗ ਮੈਂਬਰ ਤਾਂ ਨਾ ਕਰਿਆ ਕਰ ਮਰਨਾ ਨਹੀਂ ਮੈਨੂੰ ਬੜੀ ਮਾੜੀਆਂ ਤੜੀਆਂ ਲੱਗਦੀਆਂ ਲੇਕਿਨ ਬਾਦਸ਼ਾਹ ਹੁਸੈਨ ਨੇ ਜਿੱਥੋਂ ਤੱਕ ਰਾਇਤ ਲਿਖੀ ਹੈ ਤੇ ਜਿੱਥੋਂ ਤੱਕ ਪੇਸ਼ਵਾ ਨੇ ਮੁਲਾਕਾਤ ਆਪਣੀ ਜਿਹੜੇ ਦਿਹਾੜੇ ਲਿਖੀ ਹੈ ਉਹ ਦਿਨ ਮੁਕਰਰ ਹੈ ਮੈਂਬਰ ਇੱਕ ਬੰਦੇ ਨੂੰ ਸਮਝ ਆ ਗਈ ਮੇਰੀ ਕਹਾਣੀ ਬਾਤ ਮੇਰੀ ਆਖਰਤ ਬਣ ਜਾਏਗੀ ਤੇਰਾ ਆਪਣਾ ਨਸੀਬ ਹੈ ਕਬੂਲ ਹੀ ਕੋਈ ਨਹੀਂ ਗੱਲ ਹੀ ਸੋਹਣੀ ਨਾ ਆਖਿਆ ਕਰੋ ਅਮਲ ਵੀ ਕਰਿਆ ਕਰੋ ਕਬੂਲ ਹੀ ਕੋਈ ਨਹੀਂ ਕੁਰਾਨ ਦਿੱਤੀਆਂ ਪਾਰਾਂ ਦੀ ਕਸਮ ਕਬੂਲ ਕੋਈ ਬੱਚਿਆਂ ਦਾ ਰਿਜ਼ਕ ਪੁੱਤਰਾਂ ਔਲਾਦਾਂ ਦੇ ਪੇਟ ਕੱਟਣਾ ਹੈ ਅਸੀਂ ਤਾਂ 500 ਤੋਂ ਲੜਨ ਵਾਲੇ ਲੋਕ ਆ ਸਾਡੀ ਕੀ ਗੱਲਾਂ ਕਰਨਾ ਅਸੀਂ ਕੋਈ ਬੰਦੇ ਹਾਂ ਸਾਡੀਆਂ ਤੋਂ ਗੱਲਾਂ ਕੀ ਕਰਨਾ ਤੂੰ ਆਪਣੀ ਨੀਤਿਆ ਕਰ ਸਾਡੀ ਛੱਡਿਆ ਕਰ ਤੂੰ ਆਪਣੀ ਨੀਤਿਆ ਕਰ ਅਜਰ ਤੈਨੂੰ ਬੜਾ ਮਿਲਣਾ ਹੈ ਹਾਂਜੀ ਅੱਲਾਹੁ ਅਕਬਰ ਲੇਕਿਨ ਬੱਚਿਆਂ ਦਾ ਜਿਹੜਾ ਪੇਟ ਕੱਟਣਾ ਨਾ ਬੀਬੀ ਦੀ ਚਾਦਰ ਦਾ ਵਾਸਤਾ ਹੀ ਇਸ ਤੋਂ ਵੱਡਾ ਵਾਸਤਾ ਕੋਈ ਨਹੀਂ ਵੇਖ ਲਿਆ ਕਰ ਕੋਸ਼ਿਸ਼ ਕਰ ਲਿਆ ਕਰ ਕਿ ਸਾਈਂ ਲਿਖ ਲੈਣਗੇ ਬਸ ਇੰਨੀ ਕੁ ਕਰ ਲਿਆ ਕਰ ਇੰਨਾ ਕੁ ਸਾਫ਼ ਹੋ ਜਾਇਆ ਕਰ ਕਹਾਣੀ ਤੇਰੀ ਬਣ ਜਾਏਗੀ ਦੁਨੀਆਂ ਦੀ ਵਾਹ ਵਾਹ ਨੂੰ ਛੱਡ ਜਿਹੜੀਆਂ ਤੇਰੀਆਂ ਨੇ ਉਹ ਤੈਨੂੰ ਹੀ ਲਿਖਣੀਆਂ ਨੇ ਇੱਥੋਂ ਵੀ ਚਲਾ ਗਿਆ ਪਿੱਛੇ ਫੋਨ 'ਤੇ ਲਿਖੀਆਂ ਜਾਣੀਆਂ ਖਲਾਰੋ ਤਾਂ ਸਹੀ ਕੋਈ ਵੈਗਨਾ ਖਲਾਰਨ ਨਾਲ ਕੰਮ ਨਹੀਂ ਆਉਂਦੇ ਇਹਨੂੰ ਖਲਾਰੋ ਸਾਈ ਵੇਖੋ ਕਿੱਡੇ ਵੱਡੇ ਨੇ ਉਹ ਜਾਣ ਦੇ ਗੰਦੇ ਆ ਜਿਹਨਾਂ ਦੇ ਸਦਕੇ 'ਚ ਲੰਘਣਾ ਹੈ ਉਹਨਾਂ ਨੂੰ ਤਾਂ ਤੋਬਾ ਨਾ ਲਾਈਏ ਬੋਲੋ ਜਿਹੜੇ ਇੱਦਾਂ ਕਰਦੇ ਬੈਠੇ ਹੋ ਮੇਰੇ ਨਾਲ ਸਾਰੇ ਗੁਜਰਾਤ ਵਾਲਿਓ ਮੈਂ ਦਿਨ ਰਾਤ ਮੈਂਬਰ ਰਸੂਲ ਤੇ ਕਲੋ ਤਾਂ ਹਰ ਨਮਾਜ਼ 'ਚ ਤੁਹਾਡੇ ਲਈ ਦੁਆ ਕਰਨਾ ਤੇਰੀ ਨਗਰੀ ਕਿਸੇ ਹੋਰ ਨੂੰ ਪਸੰਦ ਨਾ ਹੋਏਗੀ ਅਲਵੀ ਦੇ ਦਿਲ 'ਤੇ ਤੇਰੀ ਨਗਰੀ ਲਿਖੀ ਆਦਲ ਇਮਾਮ ਦੇ ਮੰਨਣ ਵਾਲੇ ਉਦਾ ਤੁਹਾਡੇ ਵੱਡੇ ਬਖਤ ਕਰਨ ਤੁਸੀਂ ਵਸਦੇ ਹੋ ਤੇ ਅਸੀਂ ਵਸਨੇ ਹਾਂ ਹਾਂ ਮੋਮਨ ਨੂੰ ਦੇਖ ਕੇ ਜਿਹੜਾ ਜਲ ਜਾਏ ਮੋਮਨ ਨਹੀਂ ਹੁੰਦਾ ਅੰਦਰ ਦਾ ਮੁਨਾਫਕ ਹੁੰਦਾ ਅੰਦਰ ਦੇ ਮੁਨਾਫਕ ਤੋਂ ਬਚਿਆ ਕਰੋ ਬਸ ਇੰਨੀ ਕੁ ਗੱਲ ਮੈਂ ਕਰਨਾ ਚਾਹੁੰਦਾ ਅੰਦਰ ਦੇ ਮੁਨਾਫਕ ਤੋਂ ਬਚਿਆ ਰਿਹਾ ਕਰੋ ਅੰਦਰ ਦੇ ਮੁਨਾਫਕ ਤੋਂ ਬਚ ਜਾਏ ਤਾਂ ਕਹਾਣੀ ਬੜੀ ਬਣ ਜਾਂਦੀ ਕੋਸ਼ਿਸ਼ ਕਰ ਅੰਦਰ ਦੇ ਮੁਨਾਫਕ ਤੋਂ ਬਚ ਇਹਦਾ ਵਕਤ ਕਿਸੇ ਦੀ ਕਨੀਜ਼ੀ 'ਚ ਬਾਦਸ਼ਾਹ ਪਰੇਸ਼ਾਨ ਹੋ ਗਿਆ ਨਜੂਮੀਆ ਪੁੱਛਿਆ ਤੂੰ ਕਿਉਂ ਪਰੇਸ਼ਾਨ ਹੋ ਗਿਆ ਸਾਨੂੰ ਪੁੱਛਦਾ ਆਵੇਂ ਹੁਣ ਤੂੰ ਉਸ ਆ ਗਿਆ ਮੈਂ ਪਰੇਸ਼ਾਨ ਹਾਂ ਮੇਰੀ ਧੀ ਕਿਸੇ ਦੀ ਕਨੀਜ਼ੀ ਫਿਰ ਵਕਤ ਨਹੀਂ ਹੋ ਸਕਦਾ ਉਹਦੇ ਆ ਬਾਦਸ਼ਾਹ ਸਾਡਾ ਹਿਸਾਬ ਪਿਆ ਦੱਸਦਾ ਹੈ ਉਸ ਬੂਹੇ 'ਤੇ ਬਹਾਰੀ ਦੇ ਸੀ ਮੇਰੀ ਧੀ ਬਹਾਰੀ ਫਰਮਾਇਆ ਰੋਟੀਆਂ ਪੱਕੇ ਸੀ ਪੱਕੀਆਂ ਲੈ ਕੇ ਉਹ ਟੁਰ ਸਿੰਘ ਜਿਹੜੇ ਸਨਾਜ ਦੀ ਖਾਹਿਸ਼ ਰੱਖਦੇ ਨਹੀਂ ਪੱਕੀਆਂ ਲੈ ਕੇ ਤੁਸੀਂ ਆਓ ਜਾਣਾ
ਕੁੜੀ ਮਾਈ ਲੈ ਸੁਣੇ ਨਹੀਂ ਮੇਰੇ ਪਿਓ ਦਾ ਪੁੱਤਰ ਹਕੀਕਤ ਬਾਹਰੀ ਦੇ ਸੀ ਰੋਟੀਆਂ ਪੱਕੇ ਸੀ ਮੇਰੀ ਦੀ ਫਰਮਾਏ ਬਰਤਨ ਦੋਸੀ ਬਾਦਸ਼ਾਹ ਆਖਿਆ ਮੇਰੀ ਦੀ ਫਰਮਾਏ ਉਸ ਘਰ ਦੇ ਅੰਦਰ ਵਸਣ ਵਾਲਿਆਂ ਦੇ ਕੱਪੜੇ ਦੋਸੀ ਸਵੇਰੇ ਉੱਠ ਕੇ ਅਫਤਾਬਾ ਪਾਣੀ ਵਾਸਤੇ ਦੇਸੀ ਜੀ ਵਜ਼ੂ ਕਰੋ ਅਦੇ ਤਾਂ ਕਨੀਜ਼ੀ ਹੋ ਗਈ ਅਦੇ ਕਨੀਜ਼ੀ ਤੈਨੂੰ ਦੱਸਣੇ ਪਿਆ ਤਾਂ ਫਿਰ ਵਕਤ ਕੈਸਾ ਇਹ ਤਾਂ ਕਨੀਜ਼ੀ ਹੈ ਇਹ ਵਕਤ ਤਾਂ ਨਹੀਂ ਅਦੇ ਇਸ ਕਨੀਜ਼ੀ ਦੇ ਬਾਅਦ ਬਾਦਸ਼ਾਹ ਸਰਚਾ ਤੈ ਸ਼ਾਹੀ ਕੀਤੀ ਹੈ ਫਰਸ਼ ਦੇ ਵਸਣ ਵਾਲਿਆਂ ਤੇ ਇਸ ਕਨੀਜ਼ੀ ਦੇ ਬਾਅਦ ਸ਼ਾਹੀ ਕਰਨੀ ਹੈ ਅਰਕ ਜ਼ਬਾਨ ਗੂੰਗੀ ਹੈ ਨਾ ਹਿਲਿਆ ਜਿਹੜੀ ਹਿਲਦੀ ਹੈ ਜੁੱਤੀਆਂ ਤੋਂ ਹੌਲਾ ਬੰਦਾ ਮੈਂ ਤੇ ਜੋਲੀ ਚਾ ਕੇ ਦਵਾਈ ਕਰ ਸਕਦਾ ਅੱਲਾਹ ਅਕਬਰ ਅੱਛਾ ਤਸਵੀਰ ਦਾ ਇੱਕ ਰੁੱਖ ਬੜੀ ਜਲਦੀ ਵਿਖਾਇਆ ਜਲਸੇ ਦੀ ਮਜਲਿਸ ਹੈ ਲੰਬੀਆਂ ਨਹੀਂ ਪਾਣੀਆਂ ਤਫਸੀਲਨ ਫਿਰ ਕਿਸੇ ਵੇਲੇ ਬਾਦਸ਼ਾਹ ਦੁਨੀਆਂ ਤੋਂ ਟੁਰ ਗਏ ਇਹ ਜਵਾਨੀ ਚੜਾਈ ਦੇਦ ਮੇਰੇ ਪਾਸੇ ਕਰੀ ਇੱਕ ਸ਼ੌਕ ਉੱਠਿਆ ਜਿਹੜੇ ਬੰਦੇ ਸਮਝਦੇ ਬੈਠੇ ਹੋ ਸ਼ੌਕ ਹੱਥ ਤੋਂ ਵਧਣ ਲੱਗ ਪਿਆ ਸਮਝਦਾਰਾਂ ਨੂੰ ਇਸ਼ਾਰਾ ਕਾਫੀ ਹੁੰਦਾ ਤੁਸੀਂ ਪੰਚਾਇਤਾਂ ਦੇ ਫੈਸਲੇ ਕਰਦੇ ਹੋ ਅੱਲਾਹ ਤੁਹਾਡੀ ਜ਼ਿੰਦਗੀ ਕਰੇ ਸ਼ੌਕ ਉੱਠਿਆ ਸ਼ੌਕ ਹੱਥ ਤੋਂ ਵਧਣ ਲੱਗ ਪਿਆ ਜਨੂਨ ਦੀ ਹੱਦ ਤੱਕ ਸ਼ੌਕ ਚਲਾ ਗਿਆ ਇਹ ਰੈਇਤ ਸਾਰੀ ਇਕੱਠੀ ਕਰ ਲਈ ਸਾਰੀ ਰੈਇਤ ਇਕੱਠੀ ਕਰ ਲਈ ਆ ਜਾਓ ਖੈਰੇ ਫਰਮਾਇਆ ਮੌਤ ਮੇਰੀ ਵਾਕਿਆ ਹੋ ਸਕਦੀ ਜ਼ਿੰਦਗੀ ਮੇਰੀ ਖਤਮ ਹੋ ਸਕਦੀ ਹੈ ਜੇ ਕੰਮ ਪੂਰਾ ਨਾ ਹੋਵੇ ਬੜੇ ਯਤਨ ਕਰ ਬੈਠੀ ਹਾਂ ਤੁਹਾਡੇ ਸਾਹਮਣੇ ਚਾਂਦੀ ਬਣਾ ਲੈਣੀ ਸੋਨਾ ਨਹੀਂ ਬਣਦਾ ਹਾਲਾਂਕਿ ਇਸ ਪੈਸੇ ਦੀ ਲੋੜ ਨਹੀਂ ਹੈ ਬਸ ਸ਼ੌਕ ਹੈ ਜਾਂ ਕੋਈ ਮਿਹਰਬਾਨੀ ਕਰੋ ਕੋਈ ਐਸਾ ਬੰਦਾ ਲੈ ਆਓ ਜਿਹੜਾ ਇਹ ਬਣਾ ਸਕੇ ਅਗਰ ਇਹ ਪੂਰਾ ਨਾ ਹੋਇਆ ਹੋ ਸਕਦਾ ਮੌਤ ਹੋ ਜਾਏ ਪੈਸੇ ਮਿਹਰਬਾਨੀ ਕਰਨਾ ਮਿਹਰਬਾਨੀ ਕਰਿਓ ਹੋ ਸਕਦਾ ਮੌਤ ਵਾਕਿਆ ਹੋ ਜਾਏ ਕੰਮ ਜੋ ਪੂਰਾ ਨਾ ਹੋਵੇ ਜਿਹੜੇ ਬੰਦੇ ਨੂੰ ਕਿਸੇ ਪਾਸੇ ਲੱਗਣ ਲੱਗ ਜਾਏ ਸਾਰਿਆਂ ਨੂੰ ਪਤਾ ਹੈ ਰੋਟੀ ਵੀ ਬਾਬਾ ਜੀ ਚੰਗੀ ਨਹੀਂ ਫਿਰ ਲੱਗਦੀ ਫਿਰ ਬੰਦਾ ਉਹ ਪੂਰਾ ਕਰੇ ਤਾਂ ਫਿਰ ਹੀ ਅਗਲੀ ਕਹਾਣੀ ਬਣਦੀ ਸਮਝਦਾਰਾਂ ਨੂੰ ਸਮਝਾਉਣ ਦੀ ਲੋੜ ਨਹੀਂ ਹੁੰਦੀ ਹੈ ਇਹ ਪੂਰਾ ਨਾ ਹੋਇਆ ਹੋ ਸਕਦਾ ਮੇਰੀ ਮੌਤ ਵਾਕਿਆ ਹੋ ਜਾਏ ਕੋਈ ਐਸਾ ਤਰੀਕਾ ਜੇ ਬਚਾ ਸਕਦੇ ਹੋ ਮੈਨੂੰ ਬਚਾ ਲਓ ਮੈਂ ਤੁਹਾਨੂੰ ਸਾਰੀ ਦੱਸਦੀ ਪਈ ਹਾਂ ਇੱਕ ਬੜਾ ਸਿਆਣਾ ਬੰਦਾ ਵਿੱਚੋਂ ਉੱਠਿਆ ਉਸ ਆਖਿਆ ਗੱਲਾਂ ਕਰਨੀਆਂ ਤੇਰੇ ਨਾਲ ਫਜ਼ੂਲ ਹਨ ਉੱਥੇ ਉੱਥੇ ਇਹ ਕਰੀਏ ਨਾ ਪਤੇ ਦੀ ਗੱਲ ਮੈਂ ਤੈਨੂੰ ਦੱਸਦਾ ਪਿਆ ਖੁਦਾ ਦੀ ਕਾਇਨਾਤ ਪੂਰੀ ਦੇ ਵਿੱਚ ਇੱਕ ਹਵੇਲੀ ਐਸੀ ਹੈ ਜਿਸ ਹਵੇਲੀ ਦੇ ਅੰਦਰ ਰਹਿਣ ਵਾਲੇ ਖੀਰ ਪੀਂਦੇ ਵੀ ਇਹ ਕੰਮ ਕਰ ਲੈਣ ਉਹਨਾਂ ਬੋਲੇ ਤਾਂ ਤੇਰਾ ਆਪਣਾ ਮੁਕੱਦਰ ਹੈ ਤੇਰਾ ਆਪਣਾ ਨਸੀਬ ਹੈ ਜੇ ਤੈਨੂੰ ਸਮਝ ਨਹੀਂ ਆ ਰਿਹਾ ਜੋਲੀ ਚਾਹ ਕੇ ਇਸ ਵਾਸਤੇ ਤੁਹਾਡੇ ਲਈ ਦਿਨ ਰਾਤ ਦੁਆ ਕਰੀਦੀ ਹੈ ਘਰ 'ਚ ਚੰਗੀਆਂ ਚੀਜ਼ਾਂ ਹੋਣ ਤੁਸੀਂ ਕਦਰ ਕਰਦੇ ਹੋ ਤੁਹਾਡੇ ਵਿਹੜੇ 'ਚ ਚੰਗੇ ਸੌਦੇ ਹੋਣ ਨਾ ਤਾਂ ਤੁਸੀਂ ਕਦਰ ਕਰਦੇ ਹੋ ਅੱਲਾਹ ਅਕਬਰ ਜ਼ਿੰਦਗੀ ਹੋਵੇ ਬੱਚੇ ਖੀਰ ਪੀਂਦੇ ਹਾਂ ਖੀਰ ਪੀਂਦੇ ਉਸ ਹਵੇਲੀ ਦਾ ਕੋਈ ਫਰਦ ਨਾ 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 ਜਾਣਾ ਪੋਸੀ ਉਹ ਨਹੀਂ ਆਉਂਦੇ ਅਰਸ਼ੀ ਵੀ ਉੱਥੇ ਹੀ ਆਉਂਦੇ ਨੇ ਤੂੰ ਤਾਂ ਫਰਸ਼ੀ ਹੈ ਅਰਸ਼ੀ ਵੀ ਉੱਥੇ ਹੀ ਉਹ ਨਹੀਂ ਜਾਂਦੇ ਉਹਨਾਂ ਦੇ ਦਰਵਾਜ਼ੇ 'ਤੇ ਆਉਂਦੇ
अभी पे काम ही इतना का गया है, मैं चल नहीं है। मुकदमे जाकर पढ़ दे जनाब फिजा दे चार पुत्र या ईसा मूसा दाऊद उलमा बयान कर दे चाचे दे पुत्र मेरा रवायता मैं तेन दो दस दी। चलो जी मैं मुकदमे पढ़ दिया रवायता तेरे सामने दोवे चाचे दे पुत्र भरा भी पुत्री हो रवायता मैं तेन दो दस दी जो हकीकत है। गलत है कली टोर पे सवारी ना है रेड़ी लाने वाला कला चौक तक नहीं जाता शहजादी कि मैं कली टोर पे हाजी साहब रेड़ी लाने वाला वो कला नहीं टुरता बादशाह जादी हो ना ना बड़े शान नाल टुरी बड़िया सवारियां शहजादी है बड़िया मस्तूरां नाल चाचे दे पुत्र बेरान या बेरान सामने आ खलोते अमा जान टुरते पे हो जिंदगी मौत कोई इलम नहीं कोई जहन दे विच कोई बात ऐसी कोई वसीयत कोई नसीहत हाँ पुत्र याद रखना बस ज्यादा नहीं करनी वाला वा ना वाला वा ये दुआ मंगो ये मेरा काम जेड़े वास्ते वेंदी पई है पूरा हो जाए तो बेटा जे ना वाला तो मेरी गल याद रखना किसी का जनाजा वेख लो ना कि वेख लो नवाब ना बनना थोड़ा भला हो मैं बड़ी जल्दी पे करना किसी का जनाजा कित वेख लो नवाब ना बने चौधरी ना बने मेरा पुत्र शहजादे ना बनना रली तो होंगे जनाजे ना बेटा किसी ना रल जाओ अल्लाह मदद करता है वो जनाजे च होर कोई अच्छा मा जाओ अच्छा खुदा हाफिज टुर पे जिथे पहुंचना पहुंच गए नबिया के सरदार मस्जिद नबवी के बारे इस्तकबाल किया उस बीबी की शान मैं की बयान करा जिसके इस्तकबाल वास्ते नबिया का सरदार शर्त चाहे मैं बड़ी जल्दी पा करना गल यो मेरा मजमून दो घंटे च मुकदा जो मैं मिनटा च मुकन लग खत्म कर लगा मैमूना आ गई बादशाह मेरे आवन की खबर फरमाया को ऐसा है बात जी दसा पता नहीं अल्लाह जिंदगी करना चाहता अच्छा बादशाह जो सारी कहानी का पता है तो मेहरबानी है किसान करो जड़िया मजदूरों तो जो कुछ नाल है ना जिथे मेहमान खाना है ठीक है उत्थे मैं राणा ता दे जे मेरा राणा जाए घर नबी फरमाया अज दे बाद तेरा मुकाम साडा घर ही बन गया वो बनता तेरा वो जा तेरे वास्ते वो बन दी मेहरबानी घर आ गई सात दिन अठ दिन गुजर गए रोज वेखदी रही जेड़े काम दे वास्ते बहुत जल्दी करना पिया वो कम देखिया ना किसी को अपने आप नूं आखदी है मैमूना जेड़े काम वास्ते आई है वो इत्थे पूरा नहीं आना अठ दस दिन गुजरते पैन जे कोई करता होवे किसी नूं कोई थोड़ा बहुत पता तो लग गया ना मैं इसे वास्ते तो इस घर दे विच आई हाँ किसी ने भी एक वे बिल्कुल नहीं वो कम तेरा पूरा नहीं इत्थे होना ए जुमला जाया ना करी हुसैन दा वास्ता ही बहुत मेहनत इस जुमले ते आलमी ने की थी। इस जुमले ते मैं नोत की साहब को दाद ना लवा इमाम दजा करी नहीं हाँ हाँ क्योंकि मेहनत वह भी समझते जेदी होवे हुंदी है मैं जुमला आखन लगा है ए बस दिन जड़े गुजर गए इत्थे एक कम नहीं अपने आप में आदि चलो एडा पंध किया है पंध तो मुड़ आया वेख तो लिया जग तो शरीफ कैसे होंगे प्रोग्राम अपने आप ने बना लिया जो सुबह चले जाना है गल खत्म सुबह चले जाना है आ दिन चढ़िया नबिया के सरदार के कोल सलाम किया बादशाह मैं वतन फरमाया ठीक है बिस्मिल्ला खैर नवाबे करबला ये नबिया के सरदार को पहुंची नवाबे करबला माँ को खलोते अम्मा जान जी वो जी मस्तूर साढ़े घर में हाँ बेटा अम्मा जान वो वतन जाती पी तो पुत्रो शहजादी है बेटा वो बादशाह शहजादी है तो वो वतन जाती तो उन्होंने जावन दे अम्मा मेरा दिल नहीं करता वो चली जाए तेरी समझ तो हजार तेरी समझ तेरे बच्चों की भी जिंदगी हो वाह भाई वाह तेरा भला हो
ਆਮਾ ਮੇਰਾ ਦਿਲ ਨਹੀਂ ਕਰ ਪੁੱਤਰ ਘਰਾਂ ਵਾਲਿਆਂ ਘਰਾਂ ਨੂੰ ਤਾਂ ਜਾਣਾ ਹੋਇਆ ਨਾ ਮੇਰਾ ਪੁੱਤਰ ਬੇਟਾ ਉਹ ਬਾਦਸ਼ਾਹ ਦਾਦੀਏ ਤੇਰਾ ਦਿਲ ਨਹੀਂ ਕਰਦਾ ਤੇ ਕਿਵੇਂ ਰੋਕੇਗਾ ਅੰਮਾ ਜਾਨ ਤੁਸੀਂ ਇਜਾਜ਼ਤ ਦਿਓ ਨਾ ਮੈਂ ਮਾਂ ਕਰਕੇ ਵੀ ਰੋਕ ਲੈਣਾ ਮੈਨੂੰ ਮਾਂ ਸੱਦਣਾ ਪਿਆ ਮੈਂ ਸੱਦ ਲੈਣਾ ਮੈਂ ਰੋਕ ਲੈਣਾ ਇੱਕ ਵਾਰੀ ਇਜਾਜ਼ਤ ਦਿਓ ਚਾਹ ਮੈਨੂੰ ਮੇਰੀ ਲੱਸੀ ਪੂਰੀ ਹੋ ਗਈ ਮੈਨੂੰ ਹਿੱਸਾ ਅੱਛਾ ਪੁੱਤਰ ਅੱਛਾ ਬੇਟਾ ਚਲੋ ਰੋਕ ਲਓ ਜਿਵੇਂ ਰੋਕ ਸਕਦੇ ਅੱਛਾ ਫਿਰ ਅੰਮਾ ਜਾਨ ਮੈਂ ਉਸ ਜਾ ਤੇ ਬੈਠਾ ਜਿੱਥੇ ਤੁਸੀਂ ਖਾਣਾ ਪਕਾਉਂਦੇ ਹੋ ਨਾ ਮੈਂ ਉਸ ਚੁੱਲ੍ਹੇ ਤੇ ਬੈਠਾ ਤੁਹਾਨੂੰ ਸਲਾਮ ਕਰੇ ਨਾ ਇਹਨੂੰ ਆਖੋ ਉੱਥੇ ਮੈਨੂੰ ਮਿਲ ਕੇ ਜਾ ਪੁੱਤਰ ਉੱਥੇ ਰੋਕੇਗਾ ਹਾਂ ਮੈਂ ਉੱਥੇ ਰੋਕਾਂਗਾ ਅੱਛਾ ਬੇਟਾ ਸਲਾਮ ਕਰਦੀ ਆਈ ਮਖਦੂਮਾ ਦਾ ਆ ਕੇ ਸਲਾਮ ਸਹਿਨ ਬੜੀ ਮਿਹਰਬਾਨੀ ਵਤਨ ਦੀ ਤਿਆਰੀ ਹੋ ਤੁਹਾਡੇ ਘਰ 'ਚ ਬੜੇ ਸੋਹਣੇ ਦਿਨ ਗੁਜ਼ਰੇ ਅੱਛਾ ਨਮੂਨਾ ਮਖਦੂਮਾ ਇੱਕ ਛੋਟਾ ਸ਼ਹਿਜ਼ਾਦਾ ਸੀ ਛੋਟਾ ਸ਼ਹਿਜ਼ਾਦਾ ਵੱਡਾ ਸ਼ਹਿਜ਼ਾਦਾ ਤੇ ਉਹ ਸਲਾਮ ਕਰ ਬੈਠੀਆਂ ਛੋਟਾ ਸ਼ਹਿਜ਼ਾਦਾ ਪਰ ਮੈਂ ਬੈਰ ਜਿੱਥੇ ਖਾਣਾ ਪਕਾਉਣੀ ਉਸ ਚੁੱਲ੍ਹੇ ਤੇ ਬੈਠਾ ਚਲੋ ਮੈਂ ਇੱਥੇ ਮਿਲ ਲੈਣੀ ਸਲਾਮ ਕਰਕੇ ਟੁੱਟਦੀ ਆਈ ਨਵਾਬੇ ਕਰਬਲਾ ਦੇ ਕੋਲ ਆਣ ਕੇ ਦੋ ਜਾਨੂ ਥੀ ਕੇ ਬੈਠ ਗਈ ਸ਼ਹਿਜ਼ਾਦਾ ਇੱਕ ਗੱਲ ਕਰਾਂ ਨਾਰਾਜ਼ ਤਾਂ ਨਾ ਉਸੇ ਇਮਾਮ ਫਰਮਾਇਆ ਕਰੋ ਸ਼ਹਿਜ਼ਾਦਾ ਮਜਬੂਰ ਹੀ ਹੈ ਮੇਰੀ ਮੇਰਾ ਦਿਲ ਨਹੀਂ ਕਰਦਾ ਮੈਂ ਤੈਨੂੰ ਛੱਡ ਕੇ ਜਾ ਸ਼ਬੀਰ ਹੌਲੇ ਜੇ ਫਰਮਾਇਆ ਦਿਲ ਮੇਰਾ ਵੀ ਨਹੀਂ ਮੰਨਦਾ ਯਾਰ ਬੰਦੇ ਤਾਂ ਬੜੇ ਸਿਆਣੇ ਅੱਲਾ ਦੇ ਦੀ ਮੈਂ ਬਿਸਮਿਲ੍ਲਾ ਜਵਾਨ ਨਸੀਬ ਮੈਂ ਬਿਸਮਿਲ੍ਲਾ ਕਰਾ ਚਾਹ ਜੀ ਯਾਦ ਨਾ ਜੋੜ ਨਿਆਜ਼ ਬੰਦਾ ਸ਼ਬੀਰ ਫਰਮਾਇਆ ਮੇਰਾ ਵੀ ਨਹੀਂ ਕਰਦਾ ਸ਼ਹਿਜ਼ਾਦਾ ਜਾਣਾ ਤਾਂ ਹੋਇਆ ਤੇ ਅੱਛਾ ਨਾ ਬੰਦ ਕਰ ਦੇ ਉਸਨੂੰ ਸਿਆਣੇ ਬੰਦੇ ਅੱਲਾਹ ਅਕਬਰ ਦੀਦ ਮੇਰੇ ਪਾਸੇ ਕਰੇ ਜਾਣਾ ਤਾਂ ਹੋਇਆ ਸ਼ਹਿਜ਼ਾਦਾ ਨਾਰਾਜ਼ ਨਾ ਹੋਵੀ ਦਿਲ ਨਹੀਂ ਕਰਦਾ ਅੱਛਾ ਸ਼ਹਿਜ਼ਾਦਾ ਮੈਂ ਟੁਰ ਵੀ ਗਈ ਨਾ ਤੂੰ ਮੈਨੂੰ ਭੁੱਲਣਾ ਨਹੀਂ ਮੈਂ ਤੈਨੂੰ ਭੁਲਾ ਸਕਦੀ ਨਹੀਂ ਸ਼ਹਿਜ਼ਾਦਿਆ ਇਤਨੇ ਕੁ ਦਿਨਾਂ ਦੇ ਵਿੱਚ ਅੱਛਾ ਖੁਦਾ ਹਾਫਿਜ਼ ਮਾਸੂਮ ਫਰਮਾਇਆ ਜਿਹੜੇ ਕੰਮ ਵਾਸਤੇ ਆਈ ਹੈ ਉਹ ਤਾਂ ਪੂਰਾ ਕੀਤੀ ਜਾਵੇ ਤੜਪ ਕੇ ਆਦੀ ਸ਼ਹਿਜ਼ਾਦਾ ਤੈਨੂੰ ਇਲਮ ਹੈ ਫਰਮਾਇਆ ਕੋਈ ਐਸੀ ਬਾਤ ਹੈ ਜਿਸ ਤੇ ਮੈਨੂੰ ਇਲਮ ਨਹੀਂ ਹਜ਼ਾਰਾਂ ਸਾਲਾਂ ਮੈਂ ਜਿਹੜੇ ਸਮਝ ਗਏ ਆਦਤ ਮਾਫ ਤੇ ਮੰਨਣ ਵਾਲੇ ਬੈਠੇ ਕੋਈ ਐਸੀ ਕਹਾਣੀ ਹੈ ਜਿਹਦਾ ਮੈਨੂੰ ਇਲਮ ਨਹੀਂ ਜੀ ਬਿਸਮਿਲ੍ਲਾ ਅੱਛਾ ਸ਼ਹਿਜ਼ਾਦਾ ਫਿਰ ਲੈ ਮੈਂ ਕਾਗਜ਼ ਕਲਮ ਦਵਾ ਤੂੰ ਮੰਗਾਨੀ ਐ ਸ਼ਹਿਜ਼ਾਦਾ ਲਿਖ ਜਿਹੜੀ ਜਿਹੜੀ ਸ਼ੈ ਮੈਂ ਹੁਣੇ ਮੰਗਵਾਉਣੀ ਹੁਣੇ ਇੱਥੇ ਬਣਾਈਏ ਪਰ ਮੈਂ ਇੱਥੇ ਕੋਈ ਮੰਗਵਾਉਣ ਦੀ ਕੋਈ ਸ਼ੈ ਲੋੜ ਹੈ ਸਭ ਕੁਛ ਮੌਜੂਦ ਹੈ ਸ਼ਹਿਜ਼ਾਦਾ ਸਾਰਾ ਕੁਛ ਹੈ ਫਰਮਾਇਆ ਸਾਰਾ ਕੁਛ ਅੱਛਾ ਸ਼ਹਿਜ਼ਾਦਾ ਫਿਰ ਬਣਾ ਫਰਮਾਇਆ ਬਣ ਗਿਆ ਝੋਲੀ ਬਣਾ ਤੂੰ ਮਮੂਨਾ ਦੀ ਮੈਂ ਝੋਲੀ ਬਣਾਈਏ ਜਿਹੜੇ ਮਿਹਨਤ ਪਰਸ ਲੋਕ ਬੈਠੇ ਹੋ ਜਿੱਥੇ ਵੱਡੀ ਸਹਿਣ ਖਾਣਾ ਪਕਾਉਂਦੀ ਹੈ ਉਸ ਚੁੱਲ੍ਹੇ ਦੀ ਸਵਾ ਸ਼ਬੀਰ ਨਾ ਚਾਹੀ ਮਤਲਬ ਸਹੀ ਮੁੱਕ ਗਈ ਜਿਸ ਬੰਦੇ ਨੇ ਮੇਰੀ ਫਿਰ ਅੱਲਾ ਤੇਰੀ ਇਬਾਦਤ ਕਬੂਲ ਫਰਮਾ ਜਵਾਨੀ ਮੈਂ ਉਹਨਾਂ ਦੀ ਮੇਰੀ ਨਿਗਾਹ ਪਈ ਹੈ ਮੈਂ ਡਿੱਠਾ ਹੈ ਜਿਹੜੇ ਵੇਲੇ ਸੁਹਾਗ ਜੀ ਕੇ ਬਿਸਮਿਲ੍ਲਾ ਅੱਲਾ ਤੇਰੀ ਜਵਾਨੀ ਨਸੀਬ ਹੋਵੇ ਤੇਰੀ ਮੈਂ ਬਿਸਮਿਲ੍ਲਾ ਕਰਾਂ ਚਾਹੀ ਬਿਸਮਿਲ੍ਲਾ ਸ਼ਬੀਰ ਉਸ ਚੁੱਲ੍ਹੇ 'ਚ ਹੱਥ ਮਾਰਿਆ ਜਿੱਥੇ ਮਾਂ ਖਾਣਾ ਪਕਾਉਂਦੀ ਹੈ ਅਦਾ ਜਿਹੜੀ ਸਵਾ ਮੈਂ ਉਹਨਾਂ ਦੀ ਮੈਂ ਦੇਖੀ ਹੈ ਹੁਸੈਨ ਦੇ ਹੱਥਾਂ ਨਾਲ ਲੱਗਦੀ ਆਈ ਸੁਣਨ ਬਣਦਾ ਹੈ ਹਾਜੀ ਸਾਹਿਬ ਕਾਇਨਾਤ ਦੀ ਕੀਮਤ ਹੈ ਮੈਂ ਇਸ ਜੁਮਲੇ ਦਾ ਆਪ ਆਪਣੀ ਜ਼ਿੰਦਗੀ 'ਚ ਬੜਾ ਹੀ ਲੁਤਫ ਲਿਆ ਅੱਲਾਹ ਅਕਬਰ ਖੁਦਾ ਜਾਣਦਾ ਹੈ ਹਾਏ ਹਾਏ ਝੋਲੀ ਪਾਇਆ ਤੇ ਝੋਲੀ ਪਾ ਕੇ ਨਾ ਤੇ ਸ਼ਬੀਰ ਦੇ ਕੇ ਫਰਮਾਇਆ ਲੈ ਅੰਮਾ ਹੁਣ ਚਲੀ ਜਾ ਫਿਜ਼ਾ ਸਿਰ ਝੁਕਾ ਕੇ ਚੁੱਪ ਕਰਕੇ ਮਮੂਨਾ ਬੈਠ ਗਈ ਏ ਸ਼ਬੀਰ ਆ ਤਾਂ ਚਲੀ ਜਾ ਕਦਮਾਂ ਤੇ ਹੱਥ ਲਾ ਕੇ ਆਦੇ ਜਿਹੜੇ ਵੇਲੇ ਦਾ ਮਾਂ ਛੱਡਿਆ ਮੁਕੱਦਰ ਦੀਆਂ ਲਕੀਰਾਂ ਬਦਲ ਗਈਆਂ
ਹੁਣ ਤੈਨੂੰ ਛੱਡ ਕੇ ਕਿੱਥੇ ਜਾਣਾ। ਮੈਂ ਬਿਸਮਿਲਲਾ ਕਰਾਂ, ਜਵਾਨੀ ਮਾਣੇ ਇਸ ਤੇ ਕੰਟਰੋਲ ਕਰੋ। ਮੈਂ ਬਿਸਮਿਲਲਾ, ਹੁਣ ਤੈਨੂੰ ਛੱਡ ਕੇ ਕਿੱਥੇ ਜਾਣਾ। ਜਿਹੜੇ ਵੇਲੇ ਦਾ ਤੂੰ ਮਾਂ ਛੱਡਿਆ ਸਾਊਂਡ ਵਾਲਿਆ, ਆਪਣੇ ਸਾਊਂਡ ਤੇ ਕੰਟਰੋਲ ਕਰੀ, ਮਿਹਰਬਾਨੀ ਫਰਮਾਈ, ਮੇਰੀ ਮਿਹਨਤ ਜ਼ਾਇਆ ਨਾ ਕਰੀ, ਮੈਂਬਰ ਛੱਡ ਦਿਆਂਗਾ। ਅੱਲਾ ਅਕਬਰ, ਖੁਦਾ ਜਾਣਦਾ ਧੀਆਂ ਲਿਆ ਤਾਂ ਮਾਂ ਸੱਦਿਆ ਹੀ, ਕਿਤੇ ਜਾਣ ਜੋਗੀ ਰਹੀ ਨਹੀਂ। ਸ਼ਬੀਰ ਦਾ ਮਾਂ ਤਾਂ ਤੈਨੂੰ ਸੱਦਿਆ, ਲੇਕਿਨ ਮੇਰੇ ਨਾਲ ਬੜੀਆਂ ਔਖੀਆਂ ਆਣੀਆਂ, ਮੇਰੀ ਥੋੜ੍ਹੀ ਜਿਹੀ ਮੰਜ਼ਿਲ ਸੌਖੀ ਹੈ, ਬਾਕੀ ਸਾਰੀ ਔਖੀ ਹੈ। ਅੱਜ ਗੱਲ 'ਚ ਬਾਹਾਂ ਪਾ ਕੇ ਆਦੀ, ਜਦ ਮਾਂ ਸਾਧੀ ਲਿਆਈ ਤਾਂ ਆਹ ਫੈਸਲਾ ਕਰਦਾ, ਜੇਡੀ ਔਖੀ ਵੀ ਮੰਜ਼ਿਲ ਹੋਵੇ, ਕਦੀ ਮਾਵਾਂ ਨੇ ਵੀ ਪੁੱਤਰਾਂ ਨੂੰ ਛੱਡਿਆ? ਜਿਹੜੀ ਔਖੀ ਵੀ ਹੋਵੇ, ਮਾਵਾਂ ਤਾਂ ਨਹੀਂ ਨਾ ਛੱਡਦੀਆਂ। ਜਦ ਮਾਂ ਬਣਾ ਲਿਆਈ ਤਾਂ ਟੁਰ ਜੇਡੀਆਂ ਵੀ ਔਖੀਆਂ ਮੰਜ਼ਿਲਾਂ ਨੇ, ਮਾਂ ਤੇਰੇ ਨਾਲ ਹੀ ਜਾਣਾ। ਜਦ ਆਖੀ ਤੂੰ ਮਾਂ ਦਿੰਦਾ ਪੁੱਤਰ, ਫਿਰ ਔਖੀਆਂ ਵੀ ਤੇ ਸੌਖੀਆਂ ਵੀ ਤੇਰੇ ਨਾਲ ਹੀ। ਅੱਲਾ ਜਾਣਦਾ ਔਖੀਆਂ ਗੁਜ਼ਾਰੀਆਂ ਨੇ, ਇਹ ਅੱਜ ਹੀ ਸਾਹਿਬ ਜਾਣਦੇ ਨੇ। ਇਸ ਮਿੰਬਰ 'ਤੇ 2 ਘੰਟੇ ਪੜ੍ਹਾਂ, ਮੈਨੂੰ ਕਿਸੇ ਨੇ ਨਹੀਂ ਆਖਣਾ, ਲੇਕਿਨ ਹਰ ਬੰਦੇ ਦੀ ਮਸਰੂਫੀਅਤ ਅੱਜ ਐਂ, ਮੈਂ ਸਾਰਾ ਮਜ਼ਮੂਨ ਛੱਡ ਕੇ 2 ਘੰਟੇ ਕਰਨ ਲੱਗਾ। ਅੱਲਾਹ ਅਕਬਰ, ਅੱਜ ਆਪਣੇ ਵਤਨ 'ਤੇ ਇਹਨਾਂ ਦਾ ਹਯਾ, ਕੱਲ੍ਹ ਅਸੀਂ ਇਹਨਾਂ ਦੇ ਵਤਨ 'ਤੇ ਜਾਣਾ, ਸਾਡਾ ਕਰੇ ਸੀ। ਅੱਲਾਹ ਅਕਬਰ, ਮੁਰਸ਼ਦ ਅਲੀ ਦੇ ਮੰਨਣ ਵਾਲੇ ਹਾਂ। ਮੁਰਸ਼ਦ ਅਲੀ ਦੇ ਮੰਨਣ ਵਾਲਾ ਉਹ ਹੁੰਦਾ ਹੈ ਜਿਹਦੇ ਅੰਦਰ ਕੱਖ ਨਾ ਹੋਵੇ, ਸਾਫ ਹੋਵੇ। ਅੱਲਾਹੁ ਅਕਬਰ, ਕੋਈ ਹੈ ਇੰਤਜ਼ਾਮ ਜੀ? ਉਦੀਦ ਮੇਰੇ ਪਾਸ ਰੱਖੋ, ਜਿਹੜੀਆਂ ਔਖੀਆਂ ਵੀ ਆਵੇਣ, ਜਿਹੜੀਆਂ ਸੌਖੀਆਂ, ਬਸ ਹੈ, ਸਹੀ ਹੁੰਦਾ ਵੈਨ ਕਰਨ ਲੱਗਾ। ਮਾਵਾਂ ਵੀ ਕਦੀ ਛੱਡਦੀਆਂ? ਜਿਹੜੇ ਪਾਸੇ ਟੁਰਨਾ ਟੁਰ, ਸ਼ਬੀਰ ਟੁਰਿਆ ਤੇ ਨਾਲ ਟੁਰੀ, ਗੱਲ ਖਤਮ ਕਰ ਦਿੱਤੀ। ਮੈਂ ਬਿਸਮਿਲਲਾ ਕਰਾਂ, ਚਾਹ ਔਖੀਆਂ ਆਈਆਂ ਨਾਲ, ਸੌਖੀਆਂ ਆਈਆਂ ਨਾਲ, ਵਤਨ ਤੇ ਵੱਲਿਆ ਤੇ ਨਾਲ ਵੱਲੀ, ਫਿਰ ਟੁਰਿਆ ਤੇ ਨਾਲ ਟੁਰੀ। ਮੈਂ ਬਿਸਮਿਲਲਾ ਕਰਾਂ ਚਾਹ, ਇਸ ਤੋਂ ਚੌਖੀ ਕਰ ਹੀ ਨਹੀਂ ਸਕਦਾ। ਸੈਯਦਾਦਾ ਹੁਣੇ ਪੜ੍ਹਦਾ ਪਿਆ ਮੇਰੇ ਤੋਂ ਪਹਿਲੇ, ਸਜਾਦ ਫੁੱਫੀ ਨੂੰ ਦਫ਼ਨ ਕਰ ਛੋੜਿਆ। ਜਿੱਥੇ ਦਫ਼ਨ ਹੋਈ ਏ ਉੱਥੇ ਜੁੱਤੀ ਵੀ ਨਾ ਜਾਵਿਆ। ਮੈਂ ਬਿਸਮਿਲਲਾ ਕਰਾਂ ਚਾਹ, ਜਿੱਥੇ ਦਫ਼ਨ ਹੋਈ ਉੱਥੇ ਜੁੱਤੀ ਵੀ ਨਾ ਜਾਂਦੀ। ਔਖੀ ਜਾਤ ਉਹਦਾ ਤੈਨ ਵਿਖਾਵੇ, ਅੱਖਾਂ ਨਾਲ ਵੇਖੇ, ਠੀਕ ਕਰਾਓ ਇਸ ਨੂੰ, ਇੱਥੇ ਸੈਰ ਪੇ ਕਰਦੇ ਹੋ ਤਾਂ ਉਸ ਪਾਸੇ ਜਾਓ ਨਾ ਪਿੱਛੇ। ਅੱਲਾਹੁ ਅਕਬਰ, ਔਖੀ ਜਾ, ਖੁਦਾ ਤੈਨ ਲੈ ਜਾਏ ਨਾ, ਆਮੀਨ ਆਖਿਆ ਕਰੋ। ਅੱਲਾ ਮੌਤ ਨਾ ਦੇਵੇ ਉਤਨੀ ਦੇਰ ਤੱਕ ਜਿਤਨੀ ਦੇਰ ਤਾਈਂ ਉਹ ਜਾ ਨਾ ਵੇਖ ਲਓ। ਫਕੀਰ ਦੀ ਗੱਲ ਇੱਕ ਯਾਦ ਰੱਖੀ, ਭਾਵੇਂ ਮਦੀਨੇ ਟੁਰੀ ਤੇ ਭਾਵੇਂ ਕਰਬਲਾ ਚ ਟੁਰੀ, ਸਾਰਾ ਸਫ਼ਰ ਕਰਦਿਆਂ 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 ਜਿਹੜੇ ਵੇਲੇ ਮਖਦੂਮਾਂ ਦੀ ਕਬਰ ਤੇ ਪਹੁੰਚੇ ਨਾ, ਪਿੱਛੇ ਨਿਗਾਹ ਕਰੀ, ਫਿਰ ਵੇਖੀ ਜੀ ਨੁਕਸਾਨ ਇਸ ਬੀਬੀ ਦਾ ਕਿੰਨਾ। ਫਿਰ ਵੇਖੀ ਨੁਕਸਾਨ ਦਾ ਪਤਾ ਲੱਗਣਾ ਇਸ ਬੀਬੀ ਦਾ ਨੁਕਸਾਨ ਜੀ, ਬਿਸਮਿਲਲਾ ਕਰਾਂ ਮੇਰਾ ਸਰਦਾਰ, ਫਿਰ ਪਤਾ ਲੱਗਣਾ ਹੈ, ਹਾਏ ਫਿਰ ਪਤਾ ਲੱਗਣਾ ਇਸ ਬੀਬੀ ਦਾ ਕਿੰਨਾ ਕੁ ਨੁਕਸਾਨ ਹੈ, ਹਾਏ ਹਾਏ। ਅਲੀ ਦੀਦੀ ਸਮ ਪਈ ਸਜਾਦ ਉੱਠੇ, ਖਤਮ ਬਾਤ, ਦਾਦੀ ਜੀ ਸਜਾਦ ਉੱਠੀ ਕਿੱਥੇ, ਵਤਨ ਕਿਹੜਾ? ਇਹ ਵਤਨ ਹੈ ਜਿਹੜੀ ਸਮ ਪਈ ਮੈਂ ਇਹਨੂੰ ਇਕੱਲੀ ਛੱਡਾਂ। ਸਜਾਦ ਮਾਂ ਕਹਿੰਦੀ ਸੀ ਤੇ ਮੈਂ ਜੰਗਲਾਂ ਚ ਇਕੱਲੀ ਛੱਡ ਕੇ ਚਲੇ ਜਾਵਾਂ, ਲੈਣ ਪੁੱਤਰ ਜਾ ਤੂੰ ਚਲਾ ਜਾ, ਅਜੇ ਬਿਸਮਿਲਲਾ ਕਰ, ਖਤਮ ਬਾਤ, ਤੂੰ ਬੇਟਾ ਚਲਾ ਜਾ, ਮੈਂ ਨਹੀਂ ਇਹਨੂੰ ਛੱਡ ਕੇ ਜਾਣਾ। ਦਾਦੀ ਜੰਗਲ ਦਾ ਮੌਕਾ ਹੈ, ਪੁੱਤਰ ਨਾ ਘਬਰਾ, ਮੈਂ ਕੋਈ ਕਿਸੇ ਨੂੰ ਦੱਸਣਾ, ਕਿਸੇ ਪੁੱਛ ਲਿਆ ਤੇ ਮੈਂ ਕਹਿ ਦਾਂਗੀ ਮੈਂ ਮਦੀਨੇ ਵਾਲੇ ਸੈਦਾਂ ਦੀ ਕਨੀਜ਼ ਹਾਂ।
बेटा ना घबरा, परेशान ना हो। अच्छा दादी लवादा हो गया, मेरी कहानी दे नाल तेरी कहानी जरूर टुरे करेगी। दादी जेड़ा मेरा रुलना पड़ेगा, जेड़ा मेरी मौत पड़ेगा, नाल तेरी जरूर पड़ेगा, सजा तेरी कबर ते वादा पे करता ही। ओ मैं बिस्मिल्ला, जेड़े समझदार बैठे हो, जेड़े मेरा परस बनाओ बैठे हो, खुदा जानदा टुर गया तो गुजर गए 35 साल, जिन गुजर उन गुजर गए 35 साल, सहन की कबर ते गुजर गए। अल्लाह अकबर। पंजी मुहर्रम दा दिन है तो सुबह दा वेला है, गल मैं सारी छड़ दिती है। सुबह दा वेला है तो कब्र तेरे सिर रख के आदि कहिए, सजाद पुत्र मैनू इंज लगता है मेरी मुक गई है। बेटा देख मेरा लाल, मैं मेरी खैर है। बेटा सजाद मैं नाराज नहीं, पुत्र मेरी खैर है। दादियां भी कोई नाराज होंदियां, लेकिन बेटा इन्ना के ख्याल करी ए शाम है, कोई आखे ना सजाद दी दादी सी जंगलां च कल्ली, मंगला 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 जिंदगी दा पता नहीं मंगला। मैं बिस्मिल्ला बैलस दी जी ना तो लोग मैं बिस्मिल्ला करो मेरे साथ। पुत्र इन्ना के कोई ना आखे उदे इमाम नु जहर मिली हुई। एहो मजमून सवेरे आखी, सवेरे होर बदल जे हुई चतरा ना सुनावा जितना मैं छोड़ी बैठा। मैं पता है गल खत्म करन लगा, जहर मिली बिस्तर ते इंज पे तड़पदा जिवें 28 नु हसने मुजतबा मुहम्मद बाकर नेड़े लगाया। बाबा जान कोई हकीम छड़ा नहीं, मेरा पुत्र बहाना एक मौत है, असली रोग बाजार है। बाबा ज्यादा रुने हो तो तड़फे हो, पर मैं बाकर ला मेरी अंगली च वेख। मुहम्मद बाकर ने देखा बाबा जान शाम दे बारू दादी ज़ैनब की कबर है। बाबा एक ज़ईफ़ा है जिदे वाल खुले हुए न, कबर ते मत्था रखी बैठी। फरमाया कान ला की पे आखदी, कान लाया तो आवाज पे आंदी सजाद मेरी खैर है, इन लोग तेन ताने देवने। बाकर मुंह ते मातम करके आता बाबा जान दादी फिजत नहीं। मैं जिन्हों के मजहब जायज है गर्मी तो है, उन्होंने करना पड़ेगा जिन्होंने मजहब मातम जायज है। मैं बिस्मिल्ला करा दादी फिजत। बाबा तेन छड़े नहीं पई, पुत्र जा चला जा। बाबा तेन मैं साल च छड़ा। फरमाया मेरी फिक्र न कर, मैं इमाम मां तेरे वलन ते तेरा इंतजार हो सी। एक गल मेरे पास्यों आखी, आखी पुत्र प्यादा मजबूरी बन गई सी, नहीं तो मैं तेनों आप आके चाहना सी। हाय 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 हाय, मैं तेरी कबर आप बनावनी आई, मजबूरी नाराज ना होवी है। जिमें सैन की कबर ते मत्था ते हौले हौले आदि पई है, वेख लै ना तेरा सजाद आया, वेख लै ना तेरा बाकर पहुंचया। कंड पिछो बाकर ने आख्या दादी जान पुत्र दा सलाम होया, कंबदा होया सर चा क्या दी शुक्र है सजा तेरी भी रात रुक गई मेरा। और तेरिया अखिया चो फरमाया दादी मैं सजा दा बाकर हां, तेरी हाय तो मैं सदके हो, मौला सजा तेरा मातम कबूल करे। किसे मैं जवानी तेरी नसीब वाहवाई हुई हक है। बिस्मिल्ला तेरे इश्क की नमाज बड़ी बुलंद हो गई। बाबा ने कहा है बाकर ही हाँ बेटा, बाबा पीछे पे आंदा ही। दादी बाबे कोई नहीं आवना, बाकर तेरे बाबे नहीं आना, दादी नहीं आना। पर मैं बाकर टुरदी पई हां, इस वेले पुत्र तू ही है नेड़े, मैं को तेरे नाल चार गलत कर ला, को तेनों अपने दुख तो फिर तेरे प्यो नहीं आना, तो मैं तेरे नाल दो गल्लां जरूर करनियां। मुहम्मद बाकर चुप करके दादी दे कोल, दादी जान करो जेड़ी गल करनी है। बाकर देख मेरा पुत्र तेरी उम्र सी छोटी, जड़ा सा करबला चो कैद होया। बेटा जिथे तेरा प्यो थक पैदा, मैं मुहम्मद तो लै के आदियां महार मां दी कढ़ नाल भर दे। बेटा मैं बाजारां च तेरे प्यो नाल महारा छकियां, लाहियां ते चढ़दी रहियां, लाहियां लादी रहियां। दरबार बिस्मिल्ला करा
ਦਾ ਭੈਣ ਮੇਰਾ ਦਾ ਜ਼ਮਾਨਾ ਮੈਂ ਬਿਸਮਿਲ੍ਲਾ ਕਰਾਂ ਜਵਾਨੀ ਤੇਰੀ ਨਸੀਬ ਬਾਗਰ ਬਾਜ਼ਾਰਾਂ ਚ ਤੁਹਾਡੇ ਨਾਲ ਮੈਂ ਰੁੱਲੀ ਬਾਗਰ ਦਰਬਾਰਾਂ ਚ ਮੈਂ ਰੁੱਲੀ ਜੇ ਮੈਨੂੰ ਮਾਫ ਕਰ ਦਿਓ ਇੱਕ ਜੁਮਲਾ ਆਖਣ ਲੱਗਾ ਬਾਗਰ ਮੇਰਾ ਸੱਜਾ ਮੋਢਾ ਦੇਖ ਬਾਗਰ ਦਾ ਡਾਡੀ ਨਜ਼ਰ ਪਿਆ ਆਉਂਦਾ ਫਰਮਾਇਆ ਯਾਦ ਆਈ ਜਦਾਂ ਬਾਜ਼ਾਰ ਚ ਤੇਰਾ ਪਿਓ ਛੜਿਆ ਮੈਂ ਤੇਰੇ ਪਿਓ ਚ ਕੱਢ ਦਿੱਤੀ ਹੈ ਇੱਕ ਬੇਗੈਰਤ ਨੇ ਤਾਜ਼ੀਆਨਾ ਮੇਰੇ ਮੋਢੇ ਤੇ ਮਾਰਿਆ ਮੈਨੂੰ ਨਹੀਂ ਭੁੱਲਦਾ ਤੈਨੂੰ ਯਾਦ ਹੈ ਦਰਬਾਰੇ ਯਜ਼ੀਦ ਚ ਹਰ ਬੀਬੀ ਥੱਕ ਗਈ ਆਈ ਬੇਟਾ ਕਿਸੇ ਵੇਲੇ ਕੋਈ ਬੀਬੀ ਸੱਜਾ ਪੈਰ ਚਾਹੀਦੀ ਆਈ ਕਿਸੇ ਵੇਲੇ ਖੱਬਾ ਬਾਕੀ ਤੇਰੀ ਜਵਾਨੀ ਦੀ ਕਸਮ ਹੈ 9 ਘੰਟੇ ਨਾ ਮੈਂ ਸੱਜਾ ਪੈਰ ਚਾਹਿਆ ਹੁਣ ਜਿਹਨੂੰ ਸਮਝ ਨਾ ਆਵੇ ਉਹਨਾਂ ਆਪਣਾ ਨਸੀਬ ਹੈ ਨਾ ਮੈਂ ਖੱਬਾ ਪੈਰ ਚਾਹਿਆ ਬਾਕਰ ਮੇਰੇ ਪੈਰ ਸੁੱਜ ਗਏ ਹਨ ਪੈਰ ਇਸ ਵਾਸਤੇ ਨੀ ਚਾਹੇ ਕਿ ਕੁੱਤਾ ਸ਼ਰਾਬ ਪਿਆ ਪੀਂਦਾ ਮੈਂ ਜਾਣਦੀ ਹਾਂ ਮੈਂ ਪੈਰ ਚਾਵਾਂ ਮੈਂ ਤਨ ਜਸ ਨਗਾਲੀ ਦੀ ਧੀ ਦੇ ਪੈਰਾਂ ਤੇ ਵੱਜ ਪੋਵੇ ਬਿਸਮਿਲ੍ਲਾ ਕਰਾਂ ਬਿਸਮਿਲ੍ਲਾ ਕਰਾਂ ਤੇਰੀ ਜਵਾਨੀ ਨਸੀਬ ਇਹ ਬਿਸਮਿਲ੍ਲਾ ਦਾ ਪੂਰਾ ਮਜ਼ਮੂਨ ਨਹੀਂ ਦੋ ਜੁਮਲੇ ਬਸ ਖਤਮ ਹਿੱਸਾ ਮਿਲ ਗਿਆ ਅੱਲਾਹੁ ਅਕਬਰ ਬਾਅਦ ਵਿੱਚ ਨਹੀਂ ਪੜਨ ਵਾਲਾ ਹਿੱਸਾ ਮਿਲ ਗਿਆ ਦੋ ਜੁਮਲੇ ਖਤਮ ਮੌਲਾ ਕੋਲੋਂ ਇੱਜ਼ਤ ਦੇਵੇ ਅੱਲਾ ਜਾਣਦਾ ਹੈ ਧੀਆਂ ਲਿਓ ਖੁਦਾ ਜਾਣਦਾ ਹੈ ਫਰਮਾਇਆ ਪੁੱਤਰ ਇੱਕ ਵਕਤ ਮੈਨੂੰ ਭੁੱਲਦਾ ਹੀ ਨਹੀਂ ਬਾਗਰਾ ਦਾ ਦਾਦੀ ਜਾਨ ਉਹ ਵੀ ਦੱਸੋ ਫਰਮਾਇਆ ਤੇਰੀ ਮਾਂ ਦੀ ਕਬਰ ਤੇ ਮੈਂ ਪਾਣੀ ਪਲੇਂਦੀ ਪਈ ਹਾਂ ਬੇਟਾ ਇੱਕ ਦਿਨ ਇੱਕ ਯਮਨ ਦਵਸ ਦਾ ਕਾਫਿਲਾ ਆਇਆ ਹੈ ਮੈਂ ਪਾਣੀ ਪਿਲਾਇਆ ਹੈ ਉਹ ਸਰਦਾਰ ਨੇ ਪਾਣੀ ਪੀ ਕੇ ਆਪਣੀ ਜੇਬ ਚ 2 ਸ਼ਰਬੀਆਂ ਕੱਢੀਆਂ ਇੰਜ ਮੇਰੇ ਪਾਸੇ ਵਧਾ ਗਿਆ ਦਾ ਜ਼ਈਫਾ ਤੇਰਾ ਬੁਰਕਾ ਫਟ ਗਿਆ ਹੈ ਬੁਰਕਾ ਖਰੀਦ ਕਰ ਲਈ ਬੇਟਾ ਇਤਨੀ ਕਨੀਜ਼ੀ ਬਹਿਦਾ ਕਿਹੜੀ ਅੱਖ ਹੈ ਜਿਹੜੀ ਵਜ਼ੂਦ ਖਾਲੀ ਵੈਂਦੀ ਮੇਰਾ ਪੁੱਤਰ ਇਤਨੀ ਕਨੀਜ਼ੀ ਅੱਜ ਇਹ ਮੁੱਲ ਪਾਇਆ ਇਕੱਲਾ ਚਾਵਣ ਆਇਆ ਹੈ ਤੇਰਾ ਬਾਬਾ ਕਿਉਂ ਨਹੀਂ ਆਇਆ ਕਨੀਜ਼ ਸਮਝ ਕੇ ਨਹੀਂ ਆਇਆ ਬਾਕਰ ਮੂੰਹ ਤੇ ਮਾਤਮ ਕਰ ਗਿਆ ਦੋ ਦਾਦੀ ਪਿਓ ਨੂੰ ਜ਼ਹਿਰ ਮਿਲ ਗਈ ਆਈ ਯਾ ਜ਼ਹਰਾ ਹਰ ਬੰਦੇ ਦਾ ਅਲਵੀ ਜ਼ਿੰਮੇਦਾਰ ਨਹੀਂ ਹਰ ਬੰਦੇ ਦਾ ਅਲਵੀ ਜ਼ਿੰਮੇਦਾਰ ਨਹੀਂ ਜਿਹੜੇ ਮੰਗਣ ਆਏ ਬੈਠੇ ਹੋ ਮੈਂ ਬਿਸਮਿਲ੍ਲਾ ਹਿੱਸਾ ਮਿਲ ਗਿਆ ਜਵਾਨੀ ਨਸੀਬ ਜੀ ਸੁਣ ਸਕਦਾ ਤੇ ਇੱਕ ਸਤਰ ਫਿਰ ਹੋਰ ਸੁਣ ਖੁਦਾ ਜਾਣਦਾ ਫਰਮਾਇਆ ਇਤਨੀ ਕਨੀਜ਼ ਦਾ ਇਹ ਮੁੱਲ ਪਾਇਆ ਕੱਲਾ ਆਇਆ ਕਨੀਜ਼ ਸਮਝ ਕੇ ਨਹੀਂ ਆਇਆ ਫਰਮਾਇਆ ਦਾਦੀ ਬਾਬੇ ਨੂੰ ਜ਼ਹਿਰ ਮਿਲ ਗਈ ਹੁਣ ਤੇਰੀ ਵੀ ਕਿਸਮਤ ਮੇਰੀ ਵੀ ਕਿਸਮਤ ਬੜਾ ਔਖਾ ਉੱਠੀ ਹੈ ਆਦੀ ਬਾਕਰ ਮੈਂ ਤੇਰੀਆਂ 4 ਪੁਸ਼ਤਾਂ ਦੀ ਖਿਦਮਤ ਕੀਤੀ ਕਦੇ ਕੁਝ ਨਹੀਂ ਮੰਗਿਆ ਅੱਜ ਮੰਗਦੀਆਂ ਖਾਲੀ ਨਾ ਬਲਾਏ ਬਾਕਰਾ ਦਾ ਦਾਦੀ ਮੈਂ ਯਤੀਮ ਹੋਣ ਵਾਲਾ ਸੁਣਾਣ ਕੇ ਮੰਗੀ ਮਾਤਮ ਕਰਨਾ ਤੇ ਸਰ ਜਾਵੀ ਆਦੀ ਬਾਕਰ ਕੁਝ ਨਹੀਂ ਮੰਗਦੀ ਜ਼ਿੰਦਗੀ ਦਾ ਇੱਕ ਦਿਨ ਵਧਾ ਮੈਂ ਸਜਾ ਦਾ ਜਨਾਜ਼ਾ ਆ ਬਚਾਵਾ ਉਹ ਪੁੱਤਰ ਬਾਜ਼ਾਰਾਂ ਚ ਇਕੱਠੇ ਰੁਲਦੇ ਰਹਿਆ ਦਰਬਾਰ ਇਕੱਠੇ ਵੇਖਦੇ ਰਹਿਆ ਜਿੰਦਾ ਇਕੱਠੇ ਜਲਦੇ ਰਹਿਆ ਫਰਮਾਇਆ ਦਾਦੀ ਮੈਂ ਤੇਰਾ ਜਨਾਜ਼ਾ ਚਾਹ ਕੇ ਬਾਬੇ ਦਾ ਚਾਵਣ ਹੈ ਫਰਮਾਇਆ ਬੋਕਰ ਇੱਕ ਜ਼ਿੰਦਗੀ ਦਾ ਦਿਨ ਨਹੀਂ ਵਧੇਂਦਾ ਇੱਕ ਵਾਰੀ ਸਜਾਦ ਮਲਾ ਵਿਹਦਾ ਜਿੱਥੇ ਹੈ ਅੱਖ ਨਾ ਵਸੇ ਸੈਣ ਖਰਾਏ ਤੇ ਨਹੀਂ ਦਿੱਤੀ ਬਾਕਰ ਅੰਗਲੀ ਬਲੰਦ ਕੀਤੀਆਂ ਨ ਫਿਸਾ ਨੇ ਦੇਖਿਆ ਉਦੂ ਰੱਤ ਰੋਵੇਂ ਨਾਲਾ ਇਮਾਮ ਫਿਸਾ ਦੇ ਇਸਤਕਬਾਲ ਹੀ ਉੱਠਦਾ ਹੈ ਛੜ ਪਾਉਂਦਾ ਹੈ ਸੈਯਦਾ ਦਾ ਦਾਦੀ ਬੜੀ ਜ਼ਾਲਮ ਜ਼ਹਰ ਮਿਲੀ ਆਈ ਆ ਉਹ ਦਾਦੀ ਜ਼ਹਰ ਨਾ ਮਿਲਿਆ ਮੈਂ ਆ ਪਾਵਾ ਉਹ ਦਾਦੀ ਮੈਂ ਤੈਨੂੰ ਚਾਵਾ ਉਹ ਦਾਦੀ ਨਾਰਾਜ਼ ਨਾ ਹੋਵੇ ਪੁੱਤ
اللہ